ਇੱਕ ਬਾਦਸ਼ਾਹ ਬੜਾ ਤਕੜਾ ਇੱਕ ਬਾਦਸ਼ਾਹ ਸੀ। ਉਹਦੇ ਪੰਡਤ ਰੱਖੇ ਵੇ ਤੇ ਦੋ, ਇੱਕ ਵਜ਼ੀਰ ਤੀਗਾ। ਇੱਕ ਕਾਜੀ ਦੇ ਨਾਲ ਉਹਦੀ ਬੜੀ ਮੁਹੱਬਤ ਤੀ। ਉਹ ਕਾਜੀ ਨੂੰ ਬੜਾ ਚੰਗਾ ਮੰਨਦਾ ਸੀ, ਬੜਾ ਗਿਆਨੀ ਮੰਨਦਾ ਸੀ, ਬੜਾ ਉਹਦਾ ਪ੍ਰੇਮ ਕਰਦਾ ਸੀਗਾ। ਉਹ ਜਿਹੜੇ ਵਿਦਵਾਨ ਰੱਖੇ ਵੇ ਤੇ ਨਾ, ਉਹਨਾਂ ਨੂੰ ਵੀ ਜ਼ਿਆਦੇ ਉਹ ਕਾਜੀ ਦਾ ਪ੍ਰੇਮ ਕਰਦਾ ਸੀ। ਉਹ ਜਦੋਂ ਉਹਦਾ ਪ੍ਰੇਮ ਕਰਦਾ ਰਿਹਾ ਕਰੇ, ਇੱਕ ਦਿਨ ਉਹਨੂੰ ਉਹ ਪੰਡਤ ਕਹਿਣ ਲੱਗੇ, ਮਹਾਰਾਜ ਇਹ ਤੁਸੀਂ ਇਹਨੂੰ ਬੜਾ ਮੁੱਖ ਰੱਖਦੇ ਹੋ ਮੂਹਰੇ, ਇਹਨੂੰ ਐਡਾ ਡੂੰਘਾ ਗਿਆਨ ਨਹੀਂ ਹੈ। ਰਾਜਾ ਕਹਿੰਦਾ ਵਾਹ, ਕਹਿੰਦਾ ਇਹਦੀਆਂ ਜੜ੍ਹਾਂ ਨਹੀਂ ਤੁਸੀਂ ਜਾਣਦੇ, ਬੜਾ ਗਿਆਨ ਹੈ ਇਹਨੂੰ, ਕਹਿੰਦਾ ਬੜਾ ਪਤਾ ਹੈ। ਕਹਿੰਦੇ ਨਹੀਂ ਮਹਾਰਾਜ ਜੀ, ਅਸੀਂ ਵੀ ਵਿਦਵਾਨ ਆ, ਸਾਨੂੰ ਵੀ ਪਤਾ, ਇਹਨੂੰ ਐਡਾ ਪਤਾ ਨਹੀਂ ਤੀ, ਇਹਨੂੰ ਇੰਨਾ ਪਤਾ ਨਹੀਂ ਹੈ। ਚਲੋ ਠੀਕ ਹੈ, ਸੁੰਡੀ ਨਿੱਚ ਹੈ ਇਹਦੇ ਤੇ, ਪਰ ਇਹਨੂੰ ਐਡਾ ਵੱਡਾ ਗਿਆਨ ਨਹੀਂ ਹੈ। ਉਹ ਕਹਿੰਦਾ ਨਹੀਂ ਭਾਈ, ਇਹਨੂੰ ਬਹੁਤ ਡੂੰਘਾ ਗਿਆਨ ਹੈ, ਸਾਰਾ ਪਤਾ ਹੈ। ਉਹ ਕਹਿੰਦੇ ਮਹਾਰਾਜ ਜੀ ਫਿਰ ਇਹਨੂੰ ਕੋਈ ਪ੍ਰਸ਼ਨ ਪੁੱਛ ਲਓ, ਤੁਹਾਨੂੰ ਪਤਾ ਲੱਗ ਜੂ। ਇਹਨੂੰ ਕੋਈ ਤੁਸੀਂ ਪ੍ਰਸ਼ਨ ਪੁੱਛੋ। ਉਹ ਕਹਿੰਦਾ ਵੀ ਠੀਕ ਹੈ, ਮੈਂ ਇਹਨੂੰ ਪੁੱਛੂੰਗਾ, ਫਿਰ ਮੈਨੂੰ ਪਤਾ ਲੱਗ ਜੂ। ਉਹ ਕਚਹਿਰੀ ਦੇ ਵਿੱਚ ਜਦੋਂ ਇਕੱਠੇ ਹੋਏ ਤਾਂ ਉਹ ਕਾਜੀ ਨੂੰ ਉਹ ਕਹਿਣ ਲੱਗਾ ਵੀ ਮੈਂ ਤੈਨੂੰ ਇੱਕ ਪ੍ਰਸ਼ਨ ਪੁੱਛਣਾ ਹੈ। ਉਹ ਕਹਿੰਦਾ ਪੁੱਛੋ ਮਹਾਰਾਜ, ਦੱਸਾਂਗੇ। ਉਹ ਕਹਿੰਦਾ ਬਈ ਮੈਨੂੰ ਭਾਈ ਸਾਹਿਬ ਗੱਲ ਇਹ ਦੱਸ, ਬਈ ਅਕਾਲ ਪੁਰਖ ਜਿਹੜਾ ਰੱਬ, ਉਹ ਕੀ ਕਰਦਾ ਹੈ, ਕਿੱਥੇ ਰਹਿੰਦਾ ਹੈ, ਕਿਹੜੀ ਦਿਸ਼ਾ ਨੂੰ ਉਹਦਾ ਮੂੰਹ ਹੈ, ਮੈਨੂੰ ਆਹ ਗੱਲ ਦੱਸ ਦੇ ਬਸ। ਹੁਣ ਐਡਾ ਉਹਨੂੰ ਵਿਚਾਰੇ ਨੂੰ ਡੂੰਘਾ ਗਿਆਨ ਨਹੀਂ ਸੀਗਾ। ਉਹਨੇ ਸੋਚਿਆ ਵੀ ਹੁਣ ਮੈਂ ਦੱਸ ਤਾਂ ਸਕਦਾ ਨਹੀਂ। ਉਹ ਕਹਿੰਦਾ ਜੀ ਮੈਂ 8 ਦਿਨ ਦੀ ਮੋਹਲਤ ਲਊਂਗਾ। ਰਾਜਾ ਕਹਿੰਦਾ ਕੋਈ ਗੱਲ ਨਹੀਂ ਭਾਈ, ਤੈਨੂੰ 8 ਦਿਨ ਦੀ ਮੋਹਲਤ ਦਿੱਤੀ, 8 ਦਿਨ ਨੂੰ ਦੱਸਦੀ। ਰਾਜਾ ਕਹਿੰਦਾ ਵੀ ਦੱਸੀ ਜ਼ਰੂਰ, ਵੀ ਜੇ ਫਿਰ ਨਾ ਦੱਸਿਆ ਨਾ ਫਿਰ ਤੂੰ ਮੇਰਾ ਮਿੱਤਰ ਨਹੀਂ, ਫਿਰ ਮੈਂ ਫਾਂਸੀ ਦੇਊਂ। ਇਹ ਮੈਂ ਤੈਨੂੰ ਇੱਕੋ ਹੀ ਪ੍ਰਸ਼ਨ ਕਿਹਾ, ਇਹ ਮੇਰੇ ਪ੍ਰਸ਼ਨ ਦਾ ਉੱਤਰ ਦੇ ਦੀ। ਜੇ ਨਾ ਦਿੱਤਾ ਕਹਿੰਦਾ ਵੀ ਫਿਰ ਆਪਣੀ ਮਿੱਤਰਤਾ ਕੋਈ ਨਹੀਂ, ਫਿਰ ਮੈਂ ਫਾਂਸੀ ਦੇਊਂ ਤੈਨੂੰ। ਹੁਣ ਗਾਹਾਂ ਉਹ ਜਾਣਦਾ ਹੈ ਨਹੀਂ ਸੀ, ਉਹਨੂੰ ਪਤਾ ਹੈ ਨਹੀਂ ਸੀ। ਉਹ ਬੜਾ ਇਸ ਗੱਲ ਤੇ ਪਤੀਤ ਹੋਇਆ, ਬੜਾ ਚਿੰਤਾ 'ਚ ਹੋ ਗਿਆ। 8 ਦਿਨ ਤਾਂ ਲੈ ਲਏ, ਉਹਨੇ ਆਖਿਆ ਵੀ 8 ਦਿਨ ਤਾਂ ਆ ਜਾਣਗੇ। ਜਾ ਕੇ ਭਾਈ ਘਰੇ ਅਦਾਸ ਹੋ ਕੇ ਪੈ ਗਿਆ। ਉਹਦਾ ਜਿਹੜਾ ਲੜਕਾ ਸੀ ਨਾ, ਉਹ ਵੀ ਪੜ੍ਹਿਆ ਲਿਖਿਆ ਸੀ, ਉਹਨੂੰ ਹਜੇ ਬੜਾ ਗਿਆਨ ਸੀਗਾ, ਉਹਨੂੰ ਪਤਾ ਸੀ। ਉਹ ਕਹਿੰਦਾ ਪਿਤਾ ਜੀ ਕੀ ਗੱਲ ਤੁਸੀਂ ਉਦਾਸ ਹੋ ਕੇ ਪੈ ਗਏ? ਉਹ ਕਹਿੰਦਾ ਭਾਈ ਮੈਂ ਤੈਨੂੰ ਕੀ ਦੱਸਾਂ ਗੱਲ। ਕਹਿੰਦਾ ਮੇਰੀ ਬੜੀ ਮਿੱਤਰਤਾ ਸੀ ਬਾਦਸ਼ਾਹ ਨਾਲ। ਕਹਿੰਦਾ ਇੱਕ ਮੈਨੂੰ ਉਹਨੇ ਸਵਾਲ ਕਰਤਾ, ਮੈਂ ਦੱਸ ਨਹੀਂ ਰਿਹਾ। ਕਹਿੰਦਾ ਦੱਸੋ ਜੀ ਕੀ ਕੀ ਤੁਹਾਨੂੰ ਉਹਨੇ ਕਿਹਾ? ਉਹ ਕਹਿੰਦਾ ਭਾਈ ਦਿਨ ਨੇੜੇ ਆਈ ਜਾਂਦੇ ਨੇ, ਅਗਰ ਜੇ ਮੈਂ ਉਹ ਚੀਜ਼ ਦਾ ਉੱਤਰ ਦਾ ਨਾ ਜਵਾਬ ਦਿੱਤਾ ਨਾ, ਉਹ ਪ੍ਰਸ਼ਨ ਦਾ ਜਵਾਬ ਨਾ ਦਿੱਤਾ, ਕਹਿੰਦਾ ਫਿਰ ਮੈਨੂੰ ਉਹਨੇ ਕਹਿੰਦਾ ਜੀ ਮੈਂ ਫਾਂਸੀ ਲਾਊਂ। ਕਹਿੰਦਾ ਹੁਣ ਮੈਂ ਬੜਾ ਇਸ ਗੱਲ ਤੇ ਕਹਿੰਦਾ ਮੈਂ ਅਦਾਸ ਹੋਇਆ ਪਿਆ। ਉਹਦਾ ਲੜਕਾ ਕਹਿੰਦਾ ਵਾਹ ਪਿਤਾ ਜੀ, ਤੁਸੀਂ ਮੈਨੂੰ ਗੱਲ ਦੱਸੋ ਕੀ ਕਿਹਾ ਉਹਨੇ? ਕਹਿੰਦਾ ਉਹਨੇ ਇਹ ਗੱਲ ਕਹੀ ਹੈ ਬਈ ਜਿਹੜਾ ਅਕਾਲ ਪੁਰਖ ਹੈ ਉਹ ਰਹਿੰਦਾ ਕਿੱਥੇ ਹੈ, ਕਿਹੜੀ ਦਿਸ਼ਾ ਨੂੰ ਉਹਦਾ ਮੂੰਹ ਹੈ, ਕੀ ਉਹ ਕਰਦਾ ਹੈ, ਕਿੱਥੇ ਉਹ ਰਹਿੰਦਾ ਹੈ, ਇਹ ਚੀਜ਼ ਕਿਹਾ। ਉਹ ਕਹਿੰਦਾ ਵਾਹ ਮਹਾਰਾਜ। ਕਹਿੰਦਾ ਪਿਤਾ ਜੀ ਜਮੀ ਨਾ ਚਿੰਤਾ ਕਰੋ, ਤੁਸੀਂ ਹੁਣ ਕਹਿ ਦਿਓ ਵੀ ਢਿੱਲਾ ਮੈਂ ਆਪਦੇ ਮੁੰਡੇ ਨੂੰ ਤੋਰੂੰਗਾ, ਤੇਰੀ ਜਗ੍ਹਾ ਤੇ ਮੈਂ ਵਗ ਜੂ। ਫਿਰ ਤੂੰ ਕਹਿ ਦੀ ਵੀ ਮੈਂ ਸਾਰੀ ਗੱਲ ਆਪਦੇ ਮੁੰਡੇ ਨੂੰ ਸਮਝਾਊਂਗਾ, ਭਾਈ ਮੇਰੀ ਜਗ੍ਹਾ ਤੇ ਮੇਰਾ ਮੁੰਡਾ ਦੱਸ ਦੂਗਾ, ਮੈਂ ਆਪਦੇ ਮੁੰਡੇ ਨੂੰ ਦੱਸ ਕੇ ਤੋਰੂ, ਉਹੀ ਮੁੰਡਾ ਦੱਸ ਦੂਗਾ। ਆਹ ਗੱਲ ਕਹਿਦੀ। ਕਹਿੰਦਾ ਚੰਗਾ। ਉਹ ਭਾਈ ਹੁੰਦੇ ਹੁੰਦੇ ਹੌਲੀ ਹੌਲੀ ਉਹ ਦਿਨ ਆ ਗਿਆ। ਆਇਆ ਦਿਨ ਤਾਂ ਭਾਈ ਰਾਜੇ ਨੇ ਸਿਪਾਹੀ ਭੇਜਿਆ ਵੀ ਜਾਓ ਲੈ ਕੇ ਆਓ ਵੀ ਉਹਨੂੰ ਬੁਲਾ ਕੇ ਕਾਜੀ ਨੂੰ। ਉਹ ਭਾਈ ਗਾਹਾਂ ਉਹਦੇ ਨੂੰ ਪਿਆ। ਉਹ ਕਹਿੰਦਾ ਭਾਈ ਸਾਹਿਬ ਮੈਂ ਤਾਂ ਹਾਂ ਢਿੱਲਾ, ਮੈਂ ਆਪਦੀ ਗੱਲ ਸਾਰੀ ਮੁੰਡੇ ਨੂੰ ਦੱਸਤੀ, ਉਹ ਮੇਰੀ ਜਗ੍ਹਾ ਤੇ ਉਹ ਮੁੰਡਾ ਹੀ ਦੱਸਿਆਊਗਾ, ਮੈਂ ਮੇਰੇ ਮੁੰਡੇ ਨੂੰ ਦੱਸਤਾ, ਉਹ ਜਵਾਬ ਮੁੰਡਾ ਮੇਰਾ ਦੇ ਆਊਗਾ। ਮੁੰਡਾ ਬੁਲਾ ਲਿਆ। ਕਹਿੰਦਾ ਹਾਂ ਜੀ ਮੈਨੂੰ ਦੱਸਤਾ ਇਹਨੇ, ਮੈਂ ਜਾਊਂਗਾ। ਕਹਿੰਦਾ ਵੀ ਆ ਚੱਲੀਏ। ਕਚਹਿਰੀ ਲੱਗੀ ਵੀ ਹੈ ਤਾਂ ਉਹ ਲੜਕਾ ਚਲਿਆ ਗਿਆ ਉੱਥੇ। ਜਦੋਂ ਗਿਆ ਰਾਜਾ ਕਹਿੰਦਾ ਹਾਂ ਬਈ ਇਹ ਦੱਸ ਫਿਰ ਮੈਨੂੰ ਵੀ ਅਕਾਲ ਪੁਰਖ ਕਿੱਥੇ ਰਹਿੰਦਾ ਹੈ, ਕੀ ਕਰਦਾ ਹੈ, ਕਿਹੜੀ ਦਿਸ਼ਾ ਨੂੰ ਇਹਦਾ ਮੂੰਹ ਹੈ, ਆਹ ਗੱਲਾਂ ਦੱਸ ਦੇ ਮੈਨੂੰ।
ਕਹਿੰਦਾ ਜੀ ਠੀਕ ਹੈ। ਕਹਿੰਦਾ ਜੀ ਮੈਂ ਤੁਹਾਨੂੰ ਦੱਸੂ, ਪਰ ਤੁਸੀਂ ਇੱਕ ਗਊ ਮੰਗਾਓ ਦੁੱਧ ਵਾਲੀ, ਜਿਹੜੀ ਗਊ ਦੁੱਧ ਦਿੰਦੀ ਹੋਵੇ ਉਹ ਗਊ ਮੰਗਾਓ। ਉਹ ਗਊ ਮੰਗਾ ਲਈ। ਜਦੋਂ ਗਊ ਮੰਗਾ ਲਈ, ਉਹਨੂੰ ਕਹਿੰਦਾ ਮਹਾਰਾਜ ਐਂ ਦੱਸੋ ਇਹ ਜਿਹੜਾ ਦੁੱਧ ਹੈ ਥਣਾ ਚੋਂ ਕਿੱਥੋਂ ਆਉਂਦਾ ਹੈ? ਉਹ ਕਹਿੰਦਾ ਵੀ ਦੁੱਧ ਤਾਂ ਥਣਾ ਚੋਂ ਆਉਂਦਾ ਹੈ। ਉਹ ਕਹਿੰਦਾ ਜੀ ਥਣ ਤਾਂ ਇੱਕ ਨਿਕਾਲਣ ਵਾਸਤੇ ਆ ਦੁੱਧ, ਇਹ ਥਣਾ ਦੇ ਵਿੱਚ ਵੀ ਜਿਹੜਾ ਦੁੱਧ ਆਉਂਦਾ ਹੈ ਉਹ ਕਿੱਥੋਂ ਆਉਂਦਾ ਹੈ? ਰਾਜਾ ਕਹਿੰਦਾ ਵੀ ਉਹ ਤਾਂ ਸਾਰੇ ਸਰੀਰ ਚੋਂ ਝਰ ਕੇ ਆਉਂਦਾ, ਸਾਰੇ ਸਰੀਰ ਚੋਂ, ਸਾਰੇ ਸਰੀਰ ਦੇ ਤੱਤ ਝਰ ਕੇ ਆਉਂਦਾ ਹੈ। ਕਹਿੰਦਾ ਸਾਰੇ ਝਰ ਕੇ ਆਉਂਦਾ ਨਾ? ਕਹਿੰਦਾ ਹਾਂ ਜੀ। ਕਹਿੰਦਾ ਫਿਰ ਇਹ ਜਿਹੜਾ ਅਕਾਲ ਪੁਰਖ ਹੈ ਨਾ, ਉਹ ਤੋਂ ਬਿਨਾ ਕੋਈ ਜਗ੍ਹਾ ਨਹੀਂ ਹੈ, ਉਹ ਸਾਰੇ ਹੀ ਹੈ। ਜਿੱਥੇ ਵੀ ਕਹਿੰਦਾ ਜੜ ਜੂਨੀ ਧਰਤੀ ਹੈ, ਆਕਾਸ਼ ਹੈ, ਪਹਾੜ ਹੈ, ਇਨਸਾਨ, ਡੰਗਰ, ਪਸ਼ੂ, ਉਹ ਚੀਜ਼ ਕੋਈ ਨਹੀਂ ਹੈ ਵੀ ਜਿੱਥੇ ਅਕਾਲ ਪੁਰਖ ਨਾ ਹੋਵੇ। ਕਹਿੰਦਾ ਜਿਵੇਂ ਸਾਰੀ ਚੀਜ਼ ਦੇ ਵਿੱਚੋਂ ਝਰ ਕੇ ਆਉਂਦਾ ਨਾ ਦੁੱਧ, ਕਹਿੰਦਾ ਅਕਾਲ ਪੁਰਖ ਵੀ ਫਿਰ ਸਾਰੇ ਝਰ ਕੇ ਫਿਰਦਾ। ਕਹਿੰਦਾ ਜੀ ਅੱਛਾ। ਕਹਿੰਦਾ ਇਹਦਾ ਮੂੰਹ ਕਿੱਧਰ ਨੂੰ ਆ ਬਈ? ਕਹਿੰਦਾ ਮੂੰਹ? ਕਹਿੰਦਾ ਹਾਂ ਜੀ। ਕਹਿੰਦਾ ਇੱਥੇ ਇੱਕ ਬੰਦ ਕਮਰੇ ਦੇ ਵਿੱਚ ਮੋਮਬੱਤੀ ਲਾਓ, ਬੰਦ ਕਮਰੇ ਦੇ ਵਿੱਚ ਵਿਚਾਲੇ ਮੋਮਬੱਤੀ ਲਾ ਕੇ ਰੱਖਤੀ, ਅੰਦਰ ਪੂਰਾ ਹਨੇਰਾ ਹੋ ਗਿਆ ਤਾਂ ਮੋਮਬੱਤੀ ਰੱਖਤੀ ਵਿਚਾਲੇ ਥੱਲੇ। ਰਾਜੇ ਨੂੰ ਕਹਿੰਦਾ ਮਹਾਰਾਜ ਜੀ ਦੱਸੋ ਵੀ ਫਿਰ ਇਹਦਾ ਚਾਨਣ ਕਿਹੜੇ ਪਾਸੇ ਜਾਂਦਾ, ਕਿਹੜੇ ਪਾਸੇ ਨਹੀਂ ਜਾਂਦਾ? ਰਾਜਾ ਕਹਿੰਦਾ ਇਹਦਾ ਚਾਨਣ ਤਾਂ ਸਾਰੇ ਹੀ ਹੈ, ਸੱਤ ਤੇ ਵੀ ਹੈ, ਧਰਤੀ ਤੇ ਵੀ ਹੈ, ਚਾਰ ਚੁਫੇਰੇ ਹੀ ਹੈ। ਕਹਿੰਦਾ ਬਸ ਫਿਰ ਇਹੀ ਅਕਾਲ ਪੁਰਖ ਦਾ ਕੰਮ ਹੈ ਜੀ। ਜਿਵੇਂ ਹੁਣ ਚਾਨਣ ਸਾਰੇ ਆ ਨਾ, ਕਿਤੇ ਜਗ੍ਹਾ ਖਾਲੀ ਨਹੀਂ ਹੈ, ਤਾਂ ਕਹਿੰਦਾ ਉਹਦਾ ਮੂੰਹ ਤਾਂ ਫਿਰ ਪਈਏ ਜਿਵੇਂ ਸਾਰੇ ਹੀ ਹੈ, ਕੋਈ ਜਗ੍ਹਾ ਖਾਲੀ ਨਹੀਂ ਵੀ ਉਹਦਾ ਨਾ ਮੂੰਹ ਹੋਵੇ। ਕਹਿੰਦਾ ਠੀਕ ਹੈ। ਕਹਿੰਦਾ ਫਿਰ ਉਹ ਕਰਦਾ ਕੀ ਹੈ? ਕਹਿੰਦਾ ਕਰਦਾ ਜੀ ਮੈਂ ਤੁਹਾਨੂੰ ਫੇਰ ਦੱਸੂਗਾ, ਆਹ 10 ਮਿੰਟ ਕਹਿੰਦਾ ਤੁਸੀਂ ਮੁਕਟ ਮੇਰੇ ਸਿਰ ਤੇ ਧਰੋ, ਤੁਸੀਂ ਮੇਰੇ ਚਰਨਾਂ 'ਚ ਥੱਲੇ ਬੈਠੋ, ਰਾਜ ਮੈਨੂੰ ਦਿਓ 10 ਮਿੰਟ ਖਾਤਰ। ਰਾਜਾ ਕਹਿੰਦਾ ਮੈਨੂੰ ਇਹ ਵੀ ਦੱਸ ਦੇ, ਮੈਂ ਦਿਨਾ ਤੈਨੂੰ ਮੁਕਟ। ਰਾਜੇ ਨੇ ਮੁਕਟ ਉਹਦੇ ਲੜਕੇ ਦੇ ਸਿਰ ਤੇ ਰੱਖਤਾ, ਉਹ ਬਿਰਾਜਮਾਨ ਉੱਚੇ ਥਾਂ ਕੁਰਸੀ ਤੇ ਹੋ ਗਿਆ, ਰਾਜਾ ਉਹਦੇ ਚਰਨਾਂ 'ਚ ਭੁੰਜੇ ਬੈਠ ਗਿਆ। ਉਹ ਕਹਿੰਦਾ ਹਾਂ ਬਈ ਦੱਸ ਫਿਰ ਅਕਾਲ ਪੁਰਖ ਕਰਦਾ ਕੀ ਹੈ? ਕਹਿੰਦਾ ਜੀ ਅਕਾਲ ਪੁਰਖ ਨੇ ਤਾਂ ਕਰਤਾ, ਤੁਹਾਨੂੰ ਦਿਖਾਤਾ। ਉਹ ਮੈਂ ਤਾਂ ਇੱਕ ਗਰੀਬ ਆਦਮੀ ਆ। ਕਹਿੰਦਾ ਤੂੰ ਰਾਜਾ ਹੈ? ਆ ਕਹਿੰਦਾ ਮਿੰਟਾਂ ਦੇ ਵਿੱਚ ਮੈਂ ਤਾਂ ਬਾਦਸ਼ਾਹ ਬਣਾਤਾ, ਤੂੰ ਕਹਿੰਦਾ ਬੈਠਾ ਮੇਰੇ ਪੈਰਾਂ 'ਚ। ਇਹ ਕਹਿੰਦਾ ਜਿਹੜਾ ਅਕਾਲ ਪੁਰਖ ਹੈ ਨਾ, ਉਹਦੇ ਹੱਥ 'ਚ ਸਾਰਾ ਕੁਝ ਹੈ। 1 ਮਿੰਟ 'ਚ ਤੀਸੀ ਤੋਂ ਥੱਲੇ ਵਾਲੇ ਨੂੰ ਇੱਕਦਮ ਤਾਹਾਂ। ਕਹਿੰਦਾ ਉਹਦੇ ਤਾਂ ਕੰਮ ਇਹੀ ਨੇ। ਅਕਾਲ ਪੁਰਖ ਤਾਂ ਕਹਿੰਦਾ ਅੱਖ ਦੇ ਝਮਚੇ 'ਚ ਅਲਟਾ ਪਲਟੀਆਂ ਕਰ ਦਿੰਦਾ। ਅਕਾਲ ਪੁਰਖ ਦੇ ਕੰਮ ਤਾਂ ਇਹੋ ਜਿਹੇ ਨੇ। ਕਹਿੰਦਾ ਜੇ ਆਪਦੀ ਆਈ ਤੇ ਆ ਜੇ, ਉਹ ਕੰਮ ਕਿਹੜਾ ਜਿਹੜਾ ਨਾ ਹੁੰਦਾ ਹੋਵੇ। ਕਹਿੰਦਾ ਹੁਣ ਤੂੰ ਮੇਰੇ ਪੈਰਾਂ 'ਚ ਬੈਠਾ, ਮੈਂ ਕਹਿੰਦਾ ਬਿਰਾਜਮਾਨ ਹੋਇਆ ਵਿਆ ਤਾਹਾਂ। ਕਹਿੰਦਾ ਮਹਾਰਾਜ ਜੀ ਅਕਾਲ ਪੁਰਖ ਦੇ ਤਾਂ ਕੰਮ ਇਹੋ ਜਿਹੇ ਨੇ, ਉਹ ਤਾਹਾਂ ਵਾਲੇ ਨੂੰ ਠਾਹਾਂ ਕਰ ਦਿੰਦਾ, ਠਾਹਾਂ ਵਾਲੇ ਨੂੰ ਤਾਹਾਂ ਕਰ ਦਿੰਦਾ। ਕਹਿੰਦਾ ਇਹ ਕੰਮ ਆਹ ਕਰਦਾ ਹੈ, ਪੁੱਛ ਬੋਲ ਹੋਰ ਕੀ ਪੁੱਛਦਾ ਹੈ। ਹੁਣ ਤਿੰਨੇ ਗੱਲਾਂ ਉਹਨੇ ਦੱਸਤੀਆਂ ਵੀ ਸਾਰੇ ਫਿਰਦਾ ਹੈ ਵੀ ਜਿਵੇਂ ਦੁੱਧ ਆਇਆ ਨਾ ਝਰ ਕੇ, ਅਕਾਲ ਪੁਰਖ ਸਾਰੇ ਹੈ। ਮੂੰਹ ਕਿੱਧਰ ਹੈ? ਕਹਿੰਦਾ ਜਿਵੇਂ ਚਾਨਣ ਹੈ, ਦੀਵਾ ਤਾਂ ਵਿਚਾਲੇ ਲਾਇਆ ਵਿਆ, ਚਾਨਣ ਚਾਰ ਸਪੇਰੇ ਆ, ਸਾਰੇ ਹੈ। ਦੀਵੇ ਦਾ ਮੂੰਹ ਤਾਂ ਕਹਿੰਦਾ ਇੱਕ ਪਾਸੇ ਹੀ ਹੈ, ਕਹਿੰਦਾ ਚਾਨਣ ਸਾਰੇ ਹੀ ਹੈ। ਕਹਿੰਦਾ ਇਹਦਾ ਬਿਨਾ ਮੂੰਹ ਤੋਂ ਕੋਈ ਸਾਈਡ ਨਹੀਂ ਹੈ, ਸਾਰੇ ਹੀ ਹੈ ਅਕਾਲ ਪੁਰਖ ਦਾ ਮੂੰਹ। ਕੰਮ ਦਾ ਕਹਿੰਦਾ ਤੈਨੂੰ ਦੱਸਤਾ ਵੀ ਇਹੋ ਜਿਹੇ ਕਰਦਾ, ਤਾਂ ਮਿੰਟਾਂ 'ਚ ਕੁਛ ਕਰ ਦਿੰਦਾ। ਅਕਾਲ ਪੁਰਖ ਤੋਂ ਕਿਹੜਾ ਕੰਮ ਅੜਿਆ ਵੀ ਨਾ ਹੁੰਦਾ ਹੋਵੇ। ਵੀ ਇਹ ਹੈ ਗੱਲ ਭਰਾਵੋ, ਬਈ ਥੋੜਾ ਜਿਹਾ ਮਾਲਕ ਦੀ ਰਜ਼ਾ 'ਚ ਹੀ ਰਿਹਾ ਕਰੋ, ਦਾਨ ਵੀ ਕਰਿਆ ਕਰੋ, ਚੰਗੇ ਕਰਮ ਕਰਿਆ ਕਰੋ। ਬੁਰੇ ਕੰਮਾਂ 'ਚ ਕੁਛ ਫਾਇਦਾ ਨਹੀਂ ਹੈ, ਬੁਰੇ ਕੰਮ ਛੋੜ ਦਿਓ, ਚੰਗੇ ਕਰਿਆ ਕਰੋ। ਜਿਹੜੇ ਆ ਛੋਟੇ ਛੋਟੇ ਬੱਚੇ ਨੇ, ਮੈਂ ਇਹਨਾਂ ਨੂੰ ਵੀ ਬੜਾ ਕਹਿਣਾ ਹੁੰਦਾ ਬਈ ਜਿਹੜੀ ਪੜ੍ਹਾਈ ਆ ਨਾ, ਪੜ੍ਹਾਈ ਕਰਿਆ ਕਰੋ। ਉਹ ਸਾਰਾ ਦਿਨ ਮੋਬਾਈਲਾਂ ਦੀ ਨਾ ਹੀ ਕਰੀ ਜਾਇਆ ਕਰੋ, ਉਹ ਪੜ੍ਹਾਈ ਵੀ ਕਰ ਲਓ। ਪੜ੍ਹਾਈ ਵੀ ਇਸੇ ਉਮਰ 'ਚ ਹੋਊ, ਫੇਰ ਨਹੀਂ ਹੋਣੀ। ਮੋਬਾਈਲ ਤਾਂ ਤੁਸੀਂ ਫੇਰ ਵੀ ਦੇਖ ਲਓਗੇ, ਗਾਹਾਂ ਵੱਡੀ ਉਮਰ 'ਚ ਵੀ ਜਾ ਕੇ ਦੇਖ ਲਓਗੇ। ਇਹ ਜਿਹੜੀ ਪੜ੍ਹਾਈ ਆ ਨਾ, ਫੇਰ ਇਹਦਾ ਟਾਈਮ ਨਹੀਂ ਮਿਲਣਾ। ਬਾਕੀ ਜਿਹੜੀ ਵਿੱਦਿਆ ਹੈ ਨਾ, ਵਿੱਦਿਆ ਪੜ੍ਹਾਈ, ਇਹ ਪੜ੍ਹਾਈ ਐਸੀ ਚੀਜ਼ ਹੈ, ਨਾ ਤਾਂ ਇਹ 'ਚੋਂ ਗੌਰਮੈਂਟ ਖੋਹ ਸਕਦੀ ਹੈ, ਨਾ ਇਹ 'ਚੋਂ ਕੋਈ ਮਾਂ ਪਿਓ ਭੈਣ ਭਾਈ ਹਿੱਸਾ ਲੈ ਸਕਦਾ ਹੈ, ਨਾ ਚੋਰ ਚਰਾ ਸਕਦਾ ਹੈ, ਨਾ ਇਹਨੂੰ ਧਰ ਕੇ ਭੁੱਲ ਸਕਦੇ ਆ। ਜਿਹੜੇ ਬੰਦੇ ਨੂੰ ਇਹ ਗਿਆਨ ਮਿਲ ਗਿਆ, ਵਿੱਦਿਆ ਮਿਲ ਗਈ, ਪੜ੍ਹ ਗਿਆ ਨਾ, ਉਸੇ ਦੇ ਕੰਮ ਆਊਗਾ। ਇਹ ਭਰਾਵੋ ਐਸੀ ਚੀਜ਼ ਹੈ। ਤਾਂ ਉਹਨਾਂ ਨੂੰ ਮੈਂ ਕਹਿਣਾ ਨਾ ਵੀ ਪੜ੍ਹਿਆ ਕਰੋ ਭਰਾਵੋ। 1 ਲੱਖ ਪੂਤ 1.25 ਲੱਖ ਨਾਤੀ, ਕਹਿੰਦਾ ਬੁਰੇ ਕੰਮ ਕਰਨ ਵਾਲਿਆਂ ਦੇ ਘਰ ਨਾ ਦੀਵਾ ਨਾ ਬਾਤੀ। ਵੀ ਭਾਈ ਚੰਗੇ ਕੰਮ ਕਰਿਆ ਕਰੋ। ਮੈਂ ਤਾਂ ਇਹੀ ਬੇਨਤੀ ਕਰਦਾ ਵੀ ਭਾਈ
ਮਾਂ ਪਿਓ ਦੀ ਆਗਿਆ 'ਚ ਰਹੋ, ਮਾਂ ਪਿਓ ਦੇ ਕਹਿਣੇ 'ਚ ਰਹੋ, ਮਾਂ ਪਿਓ ਦੀ ਗੱਲ ਮੰਨੋ, ਕੰਮ ਵੀ ਕਰੋ ਜਿੰਨੇ ਕੁ ਜੋਗਰੇ ਹੋ, ਪਰ ਪੜ੍ਹਾਈ ਖਿਆਲ ਨਾਲ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।